अज डेफिनेटली बड़ा ज सोहना दिन आ पंजाब लई जे साढ़े पंजाब च 2600 करोड़ की टाटा स्टील की इनवैसटमेंट आई है तो वो की होंगे कि जी बाकी इंडस्ट्री वह भी मोटीवेट होंगी है। मैनू 50 दिन हो गया जबनी मेरे को जिन्ने क लोग आए ने उन्होंने एक ही सवाल होंगे वाए पंजाब पंजाब से असं क्यों इनवैसट करिए है को सिंपली साढ़े को ट्रांसपोर्ट के सिस्टम तो लैके साढ़े को इंडिया का सब तो व्डा जोड़ा रेलवे का जाल आ डेंसिटी सब तो ज़्यादा है साढ़े को ट्रांसपोर्ट सड़क का ताना बाना बहुत अच्छा है साढ़े को इंटरनेशनल एयरपोर्ट भी है सो ट्रांसपोर्ट पक्षों होर भी जोड़े सुधार करने वाले जिमें अच्छ क्या भी असी कैनेडा अमेरिका इंग्लैंड भी जड़िया फ्लाइटा जल्दी खोलन की जी प्रोसैस वो चला रहे हैं ये सिस्टम आ पीसफुल लेबर आ सा स्ट्राइक नहीं करती जो असी रिकॉर्ड देखिए रॉ मटीरियल जिदा मान साहब कहते हैं भी एक नफरत के बीज तो बिना बाबे नानक की धरती से सब कुछ उगता सो रॉ मटीरियल साढ़े को अवेलेबल आ जो लेबर हैगी रॉ मटीरियल हैगी लोकल मार्केट साड़ी बड़ी वाइब्रेंट आ सारा कुछ अवेलेबल आ इनसेंटिव भी दे रहे 5 रुपये यूनिट बिजली दी जाती है लेबर अपना इंडस्ट्री थोड़ा बहुत जो पै जाता उपर थोड़ा बहुत होंगे तो इस तो बिना जे कोई इंपलॉयमेंट जनरेट कर रहा तो उन्होंने भी की है कि जिहड़ा असी सबसिडीज़ दिंदे आ ठीक है जी बाकी सिंगल विंडो सिस्टम है पॉलिसी बहुत अच्छी है इको जगह उत्ते सारे एनएसओज दिंदे आ मैं सारे इंडस्ट्रियलिस्ट नूं बेनती करदी हाँ किसी नूं एक पैसा देने की लोड़ नहीं जीरो करप्शन है कोई किसी भी एंड तो तुहानूं प्रॉब्लम आउंदी आ लोकल लैवल उत्ते ब्यूरोक्रेसी दे विच किसी भी लैवल उत्ते प्रॉब्लम आउंदी आ एक बार दसो प्रॉब्लम असी हर एक चीज़ नूं ठीक करांगे फुली एक्सेस है तुहानूं किसी तरीके का कोई करप्शन नहीं है आओ पंजाब दे विच क्योंकि जिन्नी देर इंडस्ट्री लगेगी तो इंपलॉयमेंट भी जनरेट हो माहौल भी बदलूगा सो इंडस्ट्रियलिस्ट यही चाहता कि जिहड़ी सरकारां दी दखलअंदाजी आ वो घट तो घट होवे देखो गल यह होंगी भी नीतियां पहला बनदियां रही ने नीतियां की कमी नहीं सी नीयत की घाट सी सरकारां दे विच सरकार की नीत बहुत अच्छी है असी करप्शन नहीं करते जी असी चाहते हैं भी जिहड़ा एक एक पैसा पंजाब की तरक्की ते लाया जाए दुगना हो के जिहड़ा लोगों नूं जाए तो इन चाहे इंडस्ट्री की गल है चाहे खेतीबाड़ी के विच हर जगह उत्ते जिहड़ी सरकार है बड़ी इमानदारी नाल काम कर रही है थोड़ा टाइम दिओ देखो उन्हां नूं एक्सपेंशन लई जे एक्सपेंड करना उन्होंने तो 100% जिहड़ी सरकार उन्होंने नाल आ एक आप जी नवी पॉलिसी आ वो बना रहे हैं जी एक नवी पॉलिसी थोड़े जे महीनों के जी आउट करा इंडस्ट्री की जिदे असी लगभग साढ़े को 700 सुझाव आए हैं बाकी होर भी सुझाव लै रहे हैं तो एक वधिया पॉलिसी बनावे जिन्हें उन्होंने होर राहत मिलेगी सब तो वड्डी गल पता की होंगी है जी जो रेड राज इंस्पैक्टर राज करप्शन उन्हों तो हिस्से पत्ती मंगनिया बंद हो जाने इंडस्ट्रियलिस्ट खुश है जो एनएसओई परमिशन दोबारा रिन्यूअल परमिशन होंगे वो आराम ना होंदिया रहन बिना अटके तो इंडस्ट्रियलिस्ट खुश है असी पंजाब दे विच पंजाबियों नूं भी कहने भी बाहर जाके नहीं पंजाब च अच्छा माहौल देवांगे इत्थे करो देखो बहुत बहुत वड्डा फर्क है पूरन भी हो जूगी क्योंकि 70-75 साल हो गए बड़ा पुराना सिस्टम है यह खत्म होंदा होंदा सुधरदा सुधरदा हौली हौली सिस्टम सैट होगा पहला नालों बहुत वड्डा फर्क आ सरकार दीयां हदायतां दे अकॉर्डिंगली जे कितें कोई कमी हैगी वह भी आप दूर करांगे देखो लोगों ने ऑलरेडी इन्हों जवाब देता दो पार्टियां हुण बैठे ने आराम दे नाल असी 5 साल मंगे सी तां 5 साल दिओ 5 साल बाद साडी कहो जी नीत सी पंजाब लई असी की करना चाहुंदे आ असी की बजुर्गां लई करना चाहुंदे आ उहदे बाद विरोधी नूं बोलण दा पूरा हक आ पर जे तुहानूं असी 75 साल दित्ते ने दो पार्टियां नूं
5 साल दिओ जिन्ना ਤੁਸੀਂ ਖਲਾਰਾ ਪਾ ਕੇ ਗਏ ਹੋ ਜਿੰਨਾ ਸਿਸਟਮ ਤੁਸੀਂ ਥੱਲੇ ਗੰਦੀਆਂ ਆਪਾਂ ਪਾ ਕੇ ਗਏ ਹੋ ਉਹ ਹੌਲੀ ਹੌਲੀ ਸੈੱਟ ਕਰਾਂਗੇ ਕਰਪਸ਼ਨ ਐਕਸ਼ਨ ਨੰਬਰ ਜਾਰੀ ਕੀਤਾ ਗਿਆ ਸੀ ਪੰਜਾਬ ਸਰਕਾਰ ਵੱਲੋਂ ਤੇ ਕਿੰਨੀਆਂ ਕਿ ਸ਼ਿਕਾਇਤਾਂ ਆਈਆਂ ਨੇ ਤੇ ਜੇ ਸ਼ਿਕਾਇਤਾਂ ਆਈਆਂ ਨੇ ਤਾਂ ਕਿੰਨੀਆਂ ਕਿ ਤੇ ਕਾਰਵਾਈ ਹੁਣ ਤੱਕ ਜਿਹੜੀ ਹੋ ਚੁੱਕੀ ਹੈ ਦੇਖੋ ਉਹਦੇ ਤੇ ਆਏ ਦਿਨ ਆਪਾਂ ਨੂੰ ਦੇਖਣ ਨੂੰ ਮਿਲਦਾ ਹੀ ਹੈ ਕਿ ਇਥੋਂ ਇਸ ਬੰਦੇ ਦੀ ਸ਼ਿਕਾਇਤ ਆਈ ਆ ਛੋਟੇ ਤੋਂ ਲੈ ਕੇ ਵੱਡੇ ਆਫੀਸਰ ਤੱਕ ਚਾਹੇ ਉਹ ਛੋਟਾ ਮੁਲਾਜ਼ਮ ਹੈ ਕੋਈ ਵੀ ਬੰਦਾ ਗਲਤੀ ਕਰਦਾ ਤੇ ਉਹਤੇ ਕਾਰਵਾਈ ਹੋ ਰਹੀ ਹੈ ਬਹੁਤ ਸਾਰੀਆਂ ਸ਼ਿਕਾਇਤਾਂ ਜਿਹੜੀਆਂ ਦਰਜ ਹੋਈਆਂ ਨੇ ਤੇ ਉਹਨਾਂ ਦੇ ਹਿਸਾਬ ਦੇ ਨਾਲ ਪੁਰਾਣੀਆਂ ਸ਼ਿਕਾਇਤਾਂ ਤੇ ਮੰਤਰੀਆਂ ਦੀ ਕਾਰਵਾਈਆਂ ਹੁੰਦੀਆਂ ਨੇ ਕਿ ਜਿਹੜੇ ਹੁਣ ਸਿਸਟਮ ਦੇ ਅੰਦਰ ਕਰਪਸ਼ਨ ਕਰ ਰਹੇ ਨੇ ਜਿਹੜੇ ਅਧਿਕਾਰੀ ਕਿ ਉਹਨਾਂ ਤੇ ਵੀ ਕਾਰਵਾਈਆਂ ਜ਼ਰੂਰ ਹੋ ਰਹੀਆਂ ਨੇ ਦੇਖੋ ਜੀ 100% ਹੋ ਰਹੀ ਹੈ ਕੋਈ ਵੀ ਤੁਸੀਂ ਮੈਨੂੰ ਇੱਕ ਲਿਆ ਕੇ ਦਿਓ ਸਬੂਤ ਸਮੇਤ ਲਿਆ ਕੇ ਦਿਓ ਵਿਦ ਇਨ 1-2 ਘੰਟਿਆਂ ਦੇ ਵਿੱਚ ਵਿੱਚ ਅਸੀਂ ਉਸ ਚੀਜ਼ ਦੀ ਜਾਂਚ ਪੜਤਾਲ ਕਰਕੇ ਰਾਈਟ ਸੇਮ ਡੇ ਜਿਹੜਾ ਐਕਸ਼ਨ ਲਵਾਂਗੇ ਸਾਨੂੰ ਸਬੂਤ ਦੇ ਸਮੇਤ ਲਿਆ ਕੇ ਦਿਓ ਚਾਹੇ ਕੋਈ ਵੀ ਬੰਦਾ ਹੋ ਉਸ ਨੰਬਰ ਤੇ ਸਾਰੀਆਂ ਸ਼ਿਕਾਇਤਾਂ ਆਈਆਂ ਨੇ ਉਹ ਹੱਲ ਹੋ ਚੁੱਕੀਆਂ ਨੇ ਡੈਫੀਨੇਟਲੀ ਉਹਨਾਂ ਦੀ ਇਨਕੁਆਇਰੀ ਚੱਲ ਰਹੀ ਹੈ ਤੇ ਉਹ ਸ਼ਿਕਾਇਤਾਂ ਹੱਲ ਕਰ ਹੀ ਰਹੇ ਡਿਪਾਰਟਮੈਂਟ ਨਾਲ ਤੁਹਾਡੇ ਹਲਕੇ ਦਾ ਪਿੰਡ ਪਿਆਰ ਅੱਜ ਦਿੱਤੇ ਨੇ ਸੀ ਸਾਹਿਬ ਨੇ ਕਈ ਗੱਲਾਂ ਨਹੀਂ ਇੰਪਲੀ ਜੋ ਬਿਆਨ ਦਿੱਤੇ ਆ ਕਿ ਅਸੀਂ ਦੇਖੋ ਸਭ ਤੋਂ ਵੱਡੀ ਗੱਲ ਇੰਡਸਟਰੀ ਦਾ ਹਰ ਬੰਦਾ ਚਾਹੁੰਦਾ ਸੀ ਕਿ ਸਾਥੋਂ ਰਿਸ਼ਵਤ ਲੈਣੀ ਬੰਦ ਕਰੋ ਸਾਨੂੰ ਇੱਕ ਸਖਾਵਾਂ ਮਾਹੌਲ ਦਿਓ ਇੰਟਰਫੇਰੈਂਸ ਨਾ ਕਰੋ ਇੰਡਸਟਰੀ ਸਾਡੇ ਪੰਜਾਬ ਨੂੰ ਖੜਾ ਕਰਨ ਦੇ ਵਿੱਚ ਬਹੁਤ ਵੱਡਾ ਰੋਲ ਪਲੇ ਕਰੂਗੀ ਤੇ ਬੜਾ ਉਤਸ਼ਾਹ ਹੈ ਸਾਰੇ ਇੰਡਸਟਰੀਸ ਦੇ ਵਿੱਚ ਬੜੀ ਪੋਜ਼ਿਟਿਵਿਟੀ ਹੈ ਖੁਸ਼ ਨੇ ਇੰਡਸਟਰੀਸ ਮੈਮ ਇੱਕ ਤੁਹਾਡੇ ਹਲਕੇ ਦਾ ਪਿੰਡ ਹੈ ਜੀ ਸਿੱਧੂ ਮੂਸੇਵਾਲ ਦੇ ਪਰਿਵਾਰ ਵੱਲੋਂ ਕੱਲ ਇੱਕ ਮਾਰਚ ਕੱਢਿਆ ਗਿਆ ਉਹ ਸਰਕਾਰ ਦੀ ਕਾਰਵਾਈ ਤੋਂ ਅਸੰਤੁਸ਼ਟ ਨਹੀਂ ਕਦੇ ਕੋ ਸਰਕਾਰ ਕੰਮ ਕਰ ਰਹੀ ਹੈ ਬਹੁਤ ਸਾਰੇ ਨਤੀਜੇ ਜਿਹੜੇ ਆਏ ਵੀ ਨੇ ਜਿੱਥੇ ਕਮੀ ਆ ਦਿਨ ਰਾਤ ਮਿਹਨਤ ਕਰਕੇ ਉਸ ਉੱਤੇ ਜੋ ਯੂਨਿਟ ਲੱਗੀ ਹੋਈ ਹੈ ਉਹ ਪੂਰੇ ਤਰੀਕੇ ਨਾਲ ਕੰਮ ਕਰ ਰਹੀ ਹੈ ਸਾਰੇ ਨਤੀਜੇ ਕੱਢਾਂਗੇ ਕੋਈ ਗੱਲ ਹਾਂਜੀ ਮੈਮ ਇੱਕ ਤੁਹਾਡੇ ਹਲਕੇ ਦਾ ਪਿੰਡ ਹੈ ਟਾਂਡਾ ਜਿਹੜਾ ਵਿਧਾਨ ਸਭਾ ਹਲਕਾ ਖਰੜ 'ਚ ਪੈਂਦਾ ਰੁਮਾਲੀ ਦਾ ਪਿੰਡ ਹੈ ਉੱਥੇ ਪਿਛਲੇ ਦਿਨੀਂ ਨਾ ਦੋ ਮੀਆਂ ਬੀਵੀ ਉੱਥੇ ਨਾ ਛੋਟੀਆਂ ਨਦੀਆਂ ਨੇ ਪਹਾੜੀਆਂ ਦੇ ਵਿੱਚ ਪਿੰਡ ਆ ਉਹ ਬਹਿ ਗਏ ਸੀਗੇ ਉਹਦੇ ਵਿੱਚ ਉਹ ਡਿਮਾਂਡ ਕਰ ਰਹੇ ਨੇ ਕਿ ਸਾਡੇ 3-4 ਪੁਲ ਰਹਿੰਦੇ ਨੇ ਜਿਹੜੇ ਬਣ ਜਾਣ ਤਾਂ ਸ਼ਾਇਦ ਜਾਨਾਂ ਵੀ ਬਚ ਜਾਣ ਕਿਉਂਕਿ ਇਸ ਤੋਂ ਪਹਿਲਾਂ ਕੁਝ ਸਾਧਨ ਵੀ ਰੁੜਦੇ ਰਹੇ ਬਾਹਰੋਂ ਆਉਂਦੇ ਲੋਕ ਜਿਹੜੇ ਉਹਨਾਂ ਦੇ ਵੀ ਆ ਉਹ ਦੇਖੋ ਤੁਹਾਡੀ 100% ਗੱਲ ਠੀਕ ਹੈ ਆਲਰੇਡੀ ਅਸੀਂ 12-13 ਪਿੰਡ 12 ਪੁਲ ਦੀ ਅਸੀਂ ਆਲਰੇਡੀ ਜਿਹੜੀ ਉਹ ਪਾ ਦਿੱਤੀ ਹੈ ਪੰਜ ਪੁਲ ਟਾਂਡੇ ਦੇ ਬਣਾ ਰਹੇ ਹਾਂ ਅਤੇ ਦੇਖੋ ਪੁਰਾਣੀਆਂ ਹੁਣ ਨਵੀਂ ਸਰਕਾਰ 'ਚ ਪੁਲ ਬਣਦੇ ਟਾਈਮ ਲੱਗੂਗਾ ਬਣਾ ਰਹੇ ਹਾਂ ਪਰ ਉਹਨਾਂ ਨੇ 75 ਸਾਲਾਂ 'ਚ ਨਹੀਂ ਬਣਾਏ ਅਸਲ 'ਚ ਲੋਕਾਂ ਨੇ ਨਦੀਆਂ ਦੇ ਲਾਗੇ ਜਿਹੜੇ ਘਰ ਪਾਏ ਮੁੜ ਕੇ ਸਰਕਾਰਾਂ ਨੇ ਉਹਨਾਂ ਨੂੰ ਪੁਲ ਬਣਾਉਣ ਦੀ ਵਿਵਸਥਾ ਦਿੱਤੀ ਨੇ ਹੁਣ ਜਦੋਂ ਪਾਣੀ ਆਉਂਦਾ ਸਿਸਟਮ ਭਰ ਜਾਂਦਾ ਪਰ ਉਹ ਕਰਾਂਗੇ ਆਪਾਂ ਕੋਈ ਨਾ ਸਾਰਾ ਲੱਗੇ ਹੋਏ ਹਾਂ ਥੋੜ੍ਹਾ ਜਿਹਾ ਟਾਈਮ ਦਿਓ ਪੂਰੀ ਮਿਹਨਤ ਕਰ ਰਹੇ ਹਾਂ ਪੰਜਾਬ ਦੇ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰਾਂਗੇ ਟੂਰਿਜ਼ਮ ਦੇ ਨਾਲ ਲੈ ਕੇ ਜੋੜ ਕੇ ਦੱਸੋ ਕਿ ਕੀ ਪੰਜਾਬ ਦੇ ਅੰਦਰ ਟੂਰਿਜ਼ਮ ਨੂੰ ਕਿਸ ਤਰੀਕੇ ਦੇ ਨਾਲ ਕੀ ਤੁਹਾਡੇ ਕੋਲੇ ਰੋਡ ਮੈਪ ਹੈ ਕਿਸ ਤਰੀਕੇ ਨਾਲ ਸਾਡੇ ਕਲਚਰ ਨੂੰ ਟੂਰਿਜ਼ਮ ਦੇ ਨਾਲ ਜੋੜ ਕੇ ਜਿਹੜਾ ਪ੍ਰਚਲਿਤ ਕੀਤਾ ਜਾ ਸਕਦਾ ਜੀ ਦੇਖੋ ਪੰਜਾਬ ਮੈਂ ਅਕਸਰ ਕਹਿੰਦੀ ਹਾਂ ਵੀ ਜਿਹੜੀ ਪੰਜਾਬ ਹੈ ਇਹ ਹੈਰੀਟੇਜ ਦੀ ਹੈਰੀਟੇਜ ਲੈਂਡ ਆ ਬੜਾ ਵਾਈਬ੍ਰੈਂਟ ਕਲਚਰ ਆ ਬੜੀ ਪੁਰਾਣੀ ਸਾਡੀ ਇਤਿਹਾਸਿਕ ਮਹੱਤਤਾ ਸਾਰਾ ਕੁਝ ਹੈਗਾ ਪਹਿਲਾਂ ਸਰਕਾਰਾਂ ਕੋਲ ਨੀਅਤ ਨਹੀਂ ਸੀ ਕੁਛ ਵੀ ਕਰਨ ਦੀ ਸਾਰਾ ਕੁਝ ਕਰਾਂਗੇ ਹੁਣ ਅਸੀਂ ਪੂਰੇ ਪੰਜਾਬ ਦਾ ਇੱਕ ਟੂਰ ਕੱਢਾਂਗੇ ਜਿਹਦੇ ਵਿੱਚੋਂ ਅਸੀਂ 10-15 ਜਿਹੜੇ ਪ੍ਰਾਈਮ ਸਪੌਟਸ ਆਪਣੇ ਉਹ ਪਿੱਕ ਕਰਾਂਗੇ ਉਹਨਾਂ 'ਤੇ ਪੂਰਾ ਡਿਵੈਲਪ ਕਰਕੇ ਉਹਨਾਂ ਦਾ ਇੱਕ ਪੂਰਾ ਟੂਰਿਸਟ ਪੈਕੇਜ ਬਣਾ ਕੇ ਉਹਨੂੰ ਜਿਹੜਾ ਫੁੱਲ ਐਡਵਰਟੀਜ਼ ਕਰਕੇ ਕਿ ਸਾਡੇ ਪੰਜਾਬ ਦਾ ਆਹ ਕਲਚਰ ਆ ਮਹੱਤਤਾ ਇੱਥੇ ਆਹ ਚੀਜ਼ ਆ ਉਹਨੂੰ ਮੇਨਟੇਨ ਕਰਕੇ ਕਨੈਕਟੀਵਿਟੀ ਤੋਂ ਲੈ ਕੇ ਸਾਰਾ ਕੁਝ ਕਰਾਂਗੇ ਅਤੇ ਜਿਹੜੀ ਨਵੀਆਂ ਕੁਝ ਸਾਈਟਸ ਲੱਭ ਕੇ ਉਹਦੇ 'ਤੇ ਅੱਛੇ ਇਨਵੈਸਟਰ ਨੂੰ ਬੁਲਾ ਕੇ ਵਧੀਆ ਥੀਮ ਪਾਰਕ ਇਦਾਂ ਦੇ ਕਨਸੈਪਟ ਕਾਫੀ ਬਣਾ ਰਹੇ ਹਾਂ ਜਿੱਥੇ ਰੀਕ੍ਰੀਏਸ਼ਨਲ ਵੀ ਰਾਤ ਤੱਕ ਕਰ ਦਾਂਗੇ ਜੀ ਅਸੀਂ ਦੇਖੋ ਪਲਾਨ ਬਣ ਗਿਆ ਹੁਣ ਇਹਦੇ ਉੱਤੇ ਸਾਰਾ ਜਿਹੜਾ ਆਪਾਂ ਵਰਿੰਦਰ ਇੱਕ ਮਿੰਟ ਬੇਟਾ ਇੱਕ ਮਿੰਟ ਸਾਰਾ ਜਿਹੜਾ ਕਰ ਰਹੇ ਹਾਂ ਅਤੇ ਕਰਦੇ ਕਰਦੇ ਨੂੰ ਟਾਈਮ ਲੱਗੂਗਾ ਮੈਂ ਹੁਣ ਇਹ ਪਲਾਨ ਬਣਾਵਾਂਗੇ ਫਿਰ ਸਾਰੇ ਐਕਸਪਰਟਸ ਨਾਲ ਬੈਠਾਂਗੇ ਉਹ ਦੱਸਣਗੇ ਕਿਹੜੀ ਚੀਜ਼ ਦੀ ਕਿੰਨੀ ਪੋਸੀਬਿਲਟੀ ਹੈ ਜਿਹੜੀਆਂ ਤਾਂ ਦੇਖੋ ਆਪਣੇ ਪਹਿਲਾਂ ਵਾਲੇ ਕਿਲੇ ਬਣੇ ਹੋਏ ਨੇ ਉਹਨਾਂ ਨੂੰ ਤਾਂ ਮੁਰੰਮਤ ਦੀ ਜ਼ਰੂਰਤ ਆ ਜਾਂ ਕਨੈਕਟੀਵਿਟੀ ਦੀ ਜ਼ਰੂਰਤ ਹੈ ਜਿਹੜੀਆਂ ਕੁਝ ਨਵੀਆਂ ਚੀਜ਼ਾਂ ਬਣਾਵਾਂਗੇ ਉਹਨਾਂ ਉੱਤੇ ਪਰ ਕੁਝ ਜਿਹੜੇ ਆਲਰੇਡੀ ਮੇਨਟੇਨ ਕਰਨ ਵਾਲੇ ਉਹਨਾਂ 'ਤੇ ਕੰਮ ਜਲਦੀ ਸਟਾਰਟ ਕਰ ਦਾਂਗੇ ਥੈਂਕ ਯੂ ਜੀ